हेलो फ्रेंड्स, वेलकम बैक टू माई चैनल। अज थानू दिखाने नोवा क्रिस्टा की स्टिपनी किवें तुसी थले करनी है, किवें उतारनी है, किवें तुसी टायर चेंज करना है। आओ चेक कराइए। तो पहले तुसी डिग्गी ओपन करनी है, फिर तुसी इत्थों इहनू खोलना अपना इदां लॉक करके खुल जांदा है। खोलने तो बाद तुसी इत्थों अपना टूल किट कटनी है। साइड पे थोड़ी टूल किट पई है, उन्हें तुसी बाहर कट लेना। इत्थे थोड़ा चेक पे रुको, थोड़ा फ्लैश चला के दिखाने हैं। इत्थे थोड़ा चेक पे, जैक में हल्का जा करके तुसी जैक बाहर कर सकते हो। तुसी आपकी टूल किट खोलनी है पूरी। मेन चीज़ थोड़ी चाहिए है ये वाली हुक, ठीक है। तो हुक नू तुसी थोड़ा जा वड्डा कर सकते हो, तो नाल थोनू एक इदां दी रॉड्स मिलनगियां जिहदे इत्थे बटन जे लगे होणगे, तुसी चैक कर सकते हो। ये भी इतने लग्या हुआ बटन। इदा तुम्हें ऐड कर लेनी है। ऐड करन तो बाद थोनू इत होल दिखेगा, वो होल के अंदर शायद ही थोनू कुछ दिखे। चेक करा इधर होल है, होल के हुक का आए वाला पासा अंदर पाना। उत्थे थोनू पता लग जाएगा भी लॉक फस गया कि नहीं। ये हुण लॉक फसया हुआ, देखो ऐ घूम नहीं रहा, ठीक है। फिर उस तो बाद तुसी आपदा पाना चकना इहदे विच, इदां इंसर्ट कर लेना। तो इहनू घुमाउणा, देखो टायर इस टाइम जिवें उत्ते है, एवें एवें करके तुसी इहनू घुमा के बिल्कुल नीचे लेके आना, जिस तरह थोड़ा टायर नीचे आने लग जाएगा। देखो टायर थोड़ा नीचे आ गया लगभग। देखो टायर थोड़ा पूरा नीचे आ गया। उस तो बाद थोड़ा टायर पूरा एवं नीचे हो जूगा, तुसी इहनू करके कुछ बाहर कर लेना, ठीक है। इन हाले होर थोड़ा जा लाइट करन दी लोड़ है। चैन नू इदां कर लेना, जो थोड़ी चैन इत्थों लूज होगी तां टायर नू तुसी थोड़ा करदा एक मिनट सीधा कर लैणा, इहनू वेट करो। जदों तुसी टायर एवें खड़ा कर लिया, पूरी चैन लूज करन तों बाद टायर एवें खड़ा होगा, तो इहनू स्लाइटली इदां करके बाहर कर लेना, तो टायर थोड़ा हो गया फ्री। हुण थोनू अगे दसदे आ भी असीं अगे की करना है। जो नैक्सट हैगा तुसीं इहदे जिहड़े नट हैगे ने टायर दे ओह लूज़ करने। स्टेपनी तुसीं खोल ली है, हुण इदां करके जैक ला पाना ला के इदां तुसीं आपदे सारे टायर सारे नट तुसी आपदे कर लेने हैं, खोल लेने हैं। नट जिहड़े हैगे आ तुसी ध्यान रखना पूरे नहीं खोलने, सिर्फ लूज़ करने हैं नट, तुसी सिर्फ लूज़, बाकी का काम थोनू मैं दसदा। पहले लूज़ करो नट आपदे। नट ओपन तो बाद तुसी इत्थे अपना जैक प्लेस करना है कुछ इस तरह,
ਤੇ ਇੱਕ ਇੱਥੇ ਤੁਹਾਨੂੰ ਲੋਹੇ ਦਾ ਪਿੱਲਰ ਦਿਖੇਗਾ ਉਹਦੇ ਨਾਲ ਤੁਸੀਂ ਇੱਥੇ ਜਿਹੜੀ ਆ ਦੇਖੋ ਆਹ ਚੀਜ਼ ਹੈ ਵਿੱਚ ਬਿਲਕੁਲ ਇਹਦੇ ਸੈਂਟਰ ਦੇ ਵਿੱਚ ਲੈ ਕੇ ਆਉਣੀ ਹੈ ਇਹਨੂੰ ਹਲਕਾ ਹਲਕਾ ਉੱਪਰ ਚੱਕਣਾ ਹੁਣ ਜਦ ਤੱਕ ਤੁਹਾਡੀ ਕਾਰ ਇੱਥੇ ਟੱਚ ਨਹੀਂ ਹੋ ਰਹੀ ਉਦੋਂ ਤੱਕ ਤਾਂ ਤੁਸੀਂ ਆਹ ਜੈਕੇ ਦੇ ਨਾਲ ਟੱਚ ਨਹੀਂ ਹੋ ਰਿਹਾ ਉਦੋਂ ਤੱਕ ਤਾਂ ਸਲਾਈਟਲੀ ਇਹਦੇ ਨਾਲ ਘੁੰਮਦਾ ਰਹਿੰਦਾ ਉਸ ਤੋਂ ਬਾਅਦ ਘੁੰਮਣੋਂ ਹਟ ਜਾਂਦਾ ਫਿਰ ਤੁਸੀਂ ਆਪਣੀ ਇਹ ਰੋਡ ਲੈਣੀ ਹੈ ਪਾ ਕੇ ਪਾਨੇ ਦੇ ਵਿੱਚ ਦਿਖਾਉਣਾ ਤੁਹਾਨੂੰ ਕਿਵੇਂ ਐਵੇਂ ਪਾ ਕੇ ਠੀਕ ਹੈ ਇਹਨੂੰ ਉੱਪਰ ਚੱਕਣਾ ਉਦੋਂ ਤੱਕ ਉੱਪਰ ਚੱਕਣਾ ਜਦੋਂ ਤੱਕ ਟਾਇਰ ਤੁਹਾਡਾ ਹਵਾ 'ਚ ਨਹੀਂ ਹੋ ਜਾਂਦਾ ਇੱਦਾਂ ਆਪਣਾ ਪੂਰਾ ਚੈੱਕ ਚੱਕਣ ਤੋਂ ਬਾਅਦ ਤੁਹਾਡਾ ਟਾਇਰ ਇੱਥੇ ਚੱਕਿਆ ਜਾਂਦਾ ਤੁਸੀਂ ਆਪਣੇ ਸਾਰੇ ਨੱਟ ਖੋਲ ਲੈਣੇ ਨੇ ਇੱਦਾਂ ਕਰਕੇ ਠੀਕ ਹੈ ਇੱਦਾਂ ਤੁਹਾਡਾ ਟਾਇਰ ਰਿਮੂਵ ਹੋ ਜਾਏਗਾ ਤੁਸੀਂ ਇਸ ਟਾਇਰ ਨੂੰ ਪਿੱਛੇ ਕਰ ਦਿਓ ਠੀਕ ਹੈ ਫਿਰ ਤੁਸੀਂ ਆਪਣਾ ਸਟਿਪਣੀ ਵਾਲਾ ਟਾਇਰ ਚੱਕਣਾ ਮੌਸਮ ਦੇਖੋ ਕਿੰਨਾ ਵਧੀਆ ਅੱਜ ਮੌਸਮ ਦੇ ਵਿੱਚ ਆਪਾਂ ਕੀ ਕਰ ਰਹੇ ਹਾਂ ਤੁਸੀਂ ਆਪਣਾ ਟਾਇਰ ਲੈ ਕੇ ਆਉਣਾ ਇੱਥੇ ਤੱਕ ਸਾਰਾ ਜੈਕ ਚੱਕਣ ਤੋਂ ਬਾਅਦ ਤੁਸੀਂ ਇੱਥੇ ਆਪਣੀ ਸਟਿਪਣੀ ਵਾਲਾ ਟਾਇਰ ਲਗਾ ਦੇਣਾ ਅਤੇ ਨੱਟ ਹਲਕੇ ਹਲਕੇ ਲਾ ਦੇਣੇ ਇੱਥੇ ਐਵੇਂ ਜੈਕ ਇੱਦਾਂ ਹੀ ਪਿਆ ਰਹਿਣ ਦੇਣਾ ਹਲੇ ਥੋੜ੍ਹੇ ਥੋੜ੍ਹੇ ਲਿਟਲ ਲਿਟਲ ਨੱਟ ਕੱਸ ਕੇ ਤਾਂ ਤੁਸੀਂ ਆਪਦੇ ਨੱਟ ਕੱਸ ਲੈਣੇ ਆ ਹਾਂ ਥੋੜ੍ਹੇ ਥੋੜ੍ਹੇ ਆਪਦੇ ਨੱਟ ਕੱਸਣ ਤੋਂ ਬਾਅਦ ਤੁਸੀਂ ਜੈਕ ਨੂੰ ਥੱਲੇ ਉਤਾਰਨਾ ਪੂਰੇ ਨੱਟ ਜੇ ਨੱਟ ਜਿਹੜੇ ਹੈਗੇ ਆ ਜਿਹੜੇ ਕੱਸਣੇ ਆ ਉਹ ਜੈਕ ਥੱਲੇ ਉਤਾਰਨ ਤੋਂ ਬਾਅਦ ਕੱਸਣੇ ਆ ਅੱਜ ਜਿਹੜੀਆਂ ਇੱਟਾਂ ਮੈਂ ਲਾਈਆਂ ਹੈਗੀਆਂ ਸੇਫਟੀ ਵਾਸਤੇ ਲਾਈਆਂ ਤਾਂ ਕਿ ਕਾਰ ਨੀਚੇ ਨਾ ਡਿੱਗ ਜੇ ਜੇ ਤੁਹਾਡੇ ਕੋਲ ਅਵੇਲੇਬਲ ਹੈ ਠੀਕ ਹੈ ਨਹੀਂ ਤਾਂ ਇਟਸ ਓਕੇ ਆ ਚੈੱਕ ਕਰ ਸਕਦੇ ਹੋ ਚੈੱਕ ਉਤਾਰਨ ਤੋਂ ਬਾਅਦ ਤੁਸੀਂ ਆਪਣੇ ਨੱਟ ਇੱਦਾਂ ਕਰਕੇ ਸਾਰੇ ਦੇ ਸਾਰੇ ਕੱਸ ਲੈਣੇ ਆ ਨੱਟ ਜਿਹੜੇ ਹੈਗੇ ਪ੍ਰੋਪਰਲੀ ਟਾਈਟ ਕਰਨੇ ਆ ਤੁਸੀਂ ਆਪਣੇ ਤਾਂ ਕਿ ਤੁਹਾਨੂੰ ਰਸਤੇ 'ਚ ਕਦੇ ਕੋਈ ਦਿੱਕਤ ਨਾ ਆਵੇ ਪੈਰ ਨਾਲ ਟਾਈਟ ਕਰਨੇ ਜ਼ਰੂਰੀ ਹੈ ਪੈਰ ਨਾਲ ਇਹ ਜ਼ਿਆਦਾ ਟਾਈਟ ਹੋ ਜਾਂਦੇ ਨੇ ਹੱਥ ਨਾਲ ਬੰਦੇ ਦਾ ਇੰਨਾ ਪ੍ਰੈਸ਼ਰ ਨਹੀਂ ਲੱਗਦਾ ਤੁਸੀਂ ਦੇਖ ਸਕਦੇ ਹੋ ਇਹ ਹੱਥ ਨਾਲ ਇੱਥੋਂ ਤੱਕ ਹੀ ਗਿਆ ਕਾਰ ਨਾਲ ਨੱਟ ਪ੍ਰੋਪਰਲੀ ਕੱਸੇ ਜਾਂਦੇ ਨੇ ਤੁਸੀਂ ਚੈੱਕ ਕਰ ਸਕਦੇ ਇੱਦਾਂ ਤੁਸੀਂ ਨੱਟ ਦੀ ਆਵਾਜ਼ ਚੈੱਕ ਕਰ ਸਕਦੇ ਵੀ ਕੱਸਿਆ ਗਿਆ ਕਿ ਨਹੀਂ ਉਸ ਤੋਂ ਬਾਅਦ ਤੁਸੀਂ ਇੱਥੋਂ ਟੋਇਟਾ ਦਾ ਉਤਾਰ ਕੇ ਲੋਗੋ ਜਾਂ ਵਿੱਚ ਇਹਦੇ ਆ ਚੈਨ ਇੱਦਾਂ ਫਸਾ ਦੇਣੀ ਹੈ ਇੱਦਾਂ ਅਤੇ ਤੁਸੀਂ ਇੱਥੇ ਉੱਦਾਂ ਹੀ ਆਪਣਾ ਲਾ ਕੇ ਜੈਕ ਪਾਨਾ ਸੋਰੀ ਪਾਨਾ ਕਹਿ ਰਿਹਾ ਜੈਕ ਪਾਨਾ ਫਸਾ ਕੇ ਇੱਦਾਂ ਇਹਨੂੰ ਵੱਡਾ ਕਰ ਲੈਣਾ ਅਤੇ ਇਹਨੂੰ ਸਲਾਈਟਲੀ ਉੱਪਰ ਚੱਕ ਦੇਣਾ ਸਾਰਾ ਪੂਰਾ ਚੱਕਣ ਤੋਂ ਬਾਅਦ ਤੁਹਾਡਾ ਟਾਇਰ ਕੁਛ ਇਸ ਤਰ੍ਹਾਂ ਅੰਦਰ ਚਲ ਜਾਏਗਾ ਜੇ ਤੁਹਾਨੂੰ ਸਾਡੀ ਵੀਡੀਓ ਇਨਫੋਰਮੇਟਿਵ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਥੈਂਕ ਯੂ ਫੋਰ ਵਾਚਿੰਗ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ
ਤੁਹਾਨੂੰ ਦੱਸਣਾ ਰਹਿ ਗਿਆ ਵੀ ਜੈਕ ਸਾਡਾ ਖਰਾਬ ਹੋ ਚੁੱਕਿਆ ਜੋ ਕਿ ਹੁਣ ਬੰਦ ਨਹੀਂ ਹੋ ਰਿਹਾ। ਇਹਦੀ ਮੈਕਸੀਮਮ ਲਾਈਨ ਹੁੰਦੀ ਹੈ, ਤੁਹਾਨੂੰ ਇੱਕ ਜਦੋਂ ਤੁਸੀਂ ਉੱਪਰ ਚੱਕੋਗੇ ਆ ਯੈਲੋ ਲਾਈਨ ਦਿਖੇਗੀ। ਆਪਾਂ ਕੁਛ ਜ਼ਿਆਦਾ ਜ਼ੋਰ ਲਾਉਂਦਾ ਯੈਲੋ ਲਾਈਨ ਤੋਂ ਉੱਪਰ ਚਲਾ ਗਿਆ ਸੀ ਥੋੜ੍ਹਾ ਜਿਹਾ, ਤਾਂ ਹੁਣ ਇਹ ਨੀਚੇ ਨਹੀਂ ਹੋ ਰਿਹਾ। ਹੁਣ ਕੰਪਨੀ ਜਾ ਕੇ ਦੇਖਦੇ ਹਾਂ ਕੀ ਕਹਿੰਦੇ ਨੇ। ਥੈਂਕ ਯੂ ਫੋਰ ਵਾਚਿੰਗ ਅਵਰ ਵੀਡੀਓ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਏ ਬਾਏ।